शिमारू के नए वीडियोस के लिए सब्सक्राइब कीजिए और बेल आइकन को दबाना ना भूलें। मैनू लगदा सानू नजर लग गई किसे दी। दुकान दा मूर्त भी कराया, पूजा पाठ भी कराया, गाहक फिर नहीं कोई वड़दा। समझ नहीं लगती चक्कर की है। मैनू समझ लग गई चक्कर की है। ओ बेवकूफा, अपने दोवां च मकैनिक ते कोई लगदा नहीं ते गाहक इत्थे की लैण आवे। दोवें ते लगदे जिद्दां कोरियर देण आए हुंदे आ। दोवें मसले हल हो गए। एक तो काले टिक्के लग गए तो नजर नहीं लगनी आपां नूं, और दूसरा मकैनिक भी लग रहे हैं पूरे हुण। भाई साहब ले आइडिया काम कर गए, गाहक भी आ गए। भाई साहब पेचकस हैगा तुहाडे कोल? ओ महाराज, कोई सब्जी की दुकान थोड़ा, मकैनिकां कोल पेचकस नहीं होएगा ते होर टिंडे होणगे जी। भाई एक मिनट जरा पेचकस दिओ जरा। ले भाई। भाई साहब पेचकस भी हैगा साडे कोल ते असीं भी हैगे आ इत्थे दो मकैनिक। तुसीं तां मैनूं दिस पए सी, पेचकस नहीं मैनूं दिसिया। साडा काम हो गया जी, असीं चलदे आ। परसों दी दुकान खोली है, फूक भरन दे 8 रुपए कमाए जिहड़े कमाए आ, कम कराउण कोई कंजर नहीं आया। ਭਾਜੀ ਕੋਈ ਮਕੈਨਿਕ ਕੰਜਰ ਨਹੀਂ ਮਿਲਿਆ ਰਾਹ 'ਚ, ਮੈਂ ਉੱਥੋਂ ਘਸੀੜਦਾ ਲੈ ਗਿਆ। ਆਰਾਮ ਕਰੋ ਜੀ, ਹੁਣ ਵੇਖੋ ਨਾ ਜੀ, ਨੁਕਸ ਚੈੱਕ ਕਰਨ ਨੂੰ ਥੋੜਾ ਟਾਈਮ ਤਾਂ ਲੱਗੇਗਾ ਨਾ ਜੀ। ਟਾਈਮ ਲੱਗੇਗਾ? ਨਾ ਤੁਸੀਂ ਤਾਂ ਸੀਟੀ ਸਕੈਨ ਕਰਾਉਣਾ ਜਾਂ ਬਲੱਡ ਰਿਪੋਰਟਾਂ ਲੈਬੋਰਟਰੀ 'ਚ ਪੈਂਦੀਆਂ। ਉਹ ਮਕੈਨਿਕ ਤਾਂ ਇੱਕ ਵਾਰੀ ਵੇਖ ਕੇ ਦੱਸ ਦਿੰਦਾ ਜੀ ਨੁਕਸ ਕਿੱਥੇ ਹੈ। ਤੇ ਅਸੀਂ ਵੀ ਦੂਰੋਂ ਵੇਖ ਕੇ ਦੱਸ ਦੀ ਦੇਣਾ ਜੀ, ਇਹਨਾਂ ਨੇ ਚੈੱਕ ਕਰਨਾ, ਮੈਂ ਦੂਰੋਂ ਵੇਖਣਾ, ਮੈਂ ਦੱਸ ਦੇਣਾ ਨੁਕਸ ਕੀ ਹੈ। ਵੇਖੋ ਜੀ ਦੂਰੋਂ ਚੈੱਕ ਕਰੋ, ਕੋਈ ਚਾਬੀ, ਕੋਈ ਪਾਨਾ, ਪਲਾਸ, ਪੇਚਕਸ ਦੱਸੋ ਅੰਦਰੋਂ ਲਿਆਉਣਾ। ਤੇ ਕਰੰਟ ਤੇ ਹੈਗਾ? ਮੈਨੂੰ ਵੀ ਲੱਗਦਾ ਹੈਗਾ, ਮੈਨੂੰ ਲੱਗਦਾ ਕਾਫੀ ਕਰੰਟ ਹੈਗਾ। ਪਾਣੀ ਪਿਲਾਵਾਂ ਜੀ? ਪਾਣੀ ਰਸਤੇ ਬਹੁਤ ਸ਼ਬੀਲਾ ਲੱਗੀ ਹੈ, ਪੀਂਦਾ ਆ, ਇਹਨੂੰ ਚੈੱਕ ਕਰੋ ਤੁਸੀਂ। ਕੋਈ ਵੱਡਾ ਹੀ ਪੈ ਗਿਆ ਜੀ, ਪਰ ਸਕੂਟਰ ਬਚ ਤੇ ਜਾ ਗਿਆ ਨਾ। ਦੇਖੋ ਭਾਈ ਸਾਹਿਬ, ਪਰਮਾਤਮਾ ਤੇ ਭਰੋਸਾ ਰੱਖੋ ਜੀ, ਉਹਦੇ ਘਰ ਦੇਰ ਆ ਹਨੇਰ ਨਹੀਂ। ਅਗਰ ਪਰਮਾਤਮਾ ਨੇ ਚਾਹਿਆ ਤੁਹਾਡਾ ਸਕੂਟਰ ਜ਼ਰੂਰ ਬਚ ਜਾਏਗਾ। ਪਰਮਾਤਮਾ ਇਹਦੀ ਉਮਰ ਲੰਮੀ ਕਰੇ, ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ। ਕਦੋਂ ਤੱਕ ਠੀਕ ਹੋ ਜਾਏਗਾ? ਸ਼ਾਮ ਪੈ ਜਾਣੀ ਆ ਜੀ। ਸ਼ਾਮ ਪੈ ਜਾਣੀ ਆ? ਲੈ ਇੱਕੋ ਤੇ ਸਕੂਟਰ ਆਇਆ ਜੀ ਸਾਡੇ ਕੋਲ, ਇਹਦੇ ਤੇ ਸਾਰੀਆਂ ਰੀਝਾਂ ਲਾਉਣੀਆਂ ਆਪਾਂ। ਮਤਲਬ ਸ਼ਾਮੀ 5 ਵਜੇ ਤੱਕ ਕਰ ਦਿੰਦੇ ਆ ਜੀ। ਚਲੋ ਕਰੋ ਠੀਕ ਹੈ, ਨੂੰ ਸ਼ਾਮੀ 5 ਵਜੇ ਆਉਂਗਾ ਮੈਂ। ਹਾਂਜੀ ਹਾਂਜੀ 5 ਵਜੇ ਆ ਜਾਓ, ਆ ਜਾਓ 5 ਵਜੇ ਆ ਜਾਓ, ਤੁਹਾਡਾ ਮਾਲ ਮਲਾਈ ਕੀਤਾ ਪਿਆ ਹੋਏਗਾ ਸੀ। ਹੋਰ ਵੀ ਲੱਭ ਇਹਦੇ ਚ ਕੁਛ, ਬੜਾ ਕੁਛ ਲੱਗਾ ਹੋਣਾ ਇਹਦੇ ਚ, ਇਹਦੇ ਤੇ ਨੀ ਚੱਲਦਾ, ਉੱਥੇ ਫੜ ਕੇ ਘੋਜਣ ਘੋਜਣ ਕਰਨ ਦੇ ਕਿਹੜੇ ਪਾਸੇ ਕਰਾਂ। ਮਾਮਾ ਇੰਜਣ ਇੱਧਰ ਥੱਲੇ ਕਿੱਧਰ ਵੇਖਣ ਡਿਆ? ਮੈਨੂੰ ਕੀ ਪਤਾ ਕਿੱਧਰ ਕਿੱਧਰ ਕੀ ਲੱਗਾ ਹੁੰਦਾ, ਮੈਂ ਬਣਾਉਂਦਾ ਰਿਹਾ ਸਕੂਟਰ। ਕੀ ਕਰੀਏ ਭਰਾਵਾ ਇਹਦਾ, ਫਿਰ ਖੋਲੋ ਇਹਨੂੰ, ਕੁਛ ਕਰੋ, ਇਹਦੇ ਥੱਲੇ ਵੀ ਦੇਖੋ, ਇਹਦੇ ਥੱਲੇ ਦੇਖੋ ਕੀ ਹੈਗਾ, ਇਹਦੇ ਕੱਢ ਪੇਚ ਪੂਚ ਜੇ ਕਿੱਥੇ। ਸਮਾਨ ਲੈ ਕੇ ਆਉਣਾ ਪੈਣਾ ਅੰਦਰੋਂ, ਆਓ ਅੰਦਰੋਂ ਸਭ ਕੁਛ। We'll be right back.
स्कूटर ठीक हो गया क्या? भी हो गई क्या? मैं चाहते ही चलिया किसी बात मेरा स्कूटर नजर नहीं आ रहा। स्कूटर तो नजर आ ही जाएगा जी। तुम पहाड़िए इतने साढ़े ना खटियाले लड्डू बहुत मशहूर है, मंगाइए जी। लड्डू तो मैं वंडांगा जी, जो मेरा दाज वाला स्कूटर ठीक हो गया मेरे सामने आ गया। देखो जी, दाज लेना भी बहुत बड़ा पाप है, दाज देना भी बहुत बड़ा पाप है। दाज अपने आप च एक बहुत बड़ी लानत है। जो चीजा दाज नू बढ़ावा देंदियां हन उन्हां दा खत्म हो जाना ही बेहतर हुंदा है। इस दाज के खिलाफ सानू सब नू आवाज बुलंद करनी चाहीदी है। दाज मुर्दाबाद, दाज दा स्कूटर मुर्दाबाद, दाज दा स्कूटर मुर्दाबाद। ओए स्पीचा ना दियो, स्कूटर दियो। कोई स्कूटर दी ट्राई लैण गया? ट्राई लैण नहीं जी गया, बस असि आप ही ट्राई मार के वेखी है जी। मतलब समझा दे सब अंदर लगे पे ने, हुने आ जाना सामने बस। सारे खोलना पै गया पर गल नहीं बनी। दरअसल चक्कर यह है जी, सानू ना स्कूटर खोलना आंदा जी, खोल अहीं सारा ही लिया, जोड़न की प्रैक्टिस थोड़ी घट हैगी जी। कुछ ज्यादा समझ नहीं आई तो तुसी फिक्र ना करो, असी कल्ला कल्ला पेच पूरे ध्यान नाल बोरी दे विच पैक कर दिता। बोरी सब कुछ कल्ला कल्ला पेच। ओ बेजी, ओ बेजी, ਉਹ ਬੈਟਰੀ ਤੋਂ ਬੰਦਾ ਲੈ ਗਿਆ ਉਹ ਸਕੂਟਰੀ ਦੇ ਫੁੱਲ ਸਾਰ ਜਾਣੇ ਹਰਦੁਆਰ। जिन्ना कुटना सी कुट लिया, खोल ते जाओ पतंदर। जिंदगी च लंगर लवाए बड़े भरावा, अज पहली बारी लाइन च लग के लंगर लिया। लंगर लगन गे तां ही गुजारा होना ही अपना। पैसे वालों तो पी बोली पई, 10 रुपये खर्चन की हिम्मत नहीं रह गई हुण। भाजी टके दी ते कमाई नहीं हैगी कितों, मैं ते वापस किताबां वाली दुकान ते लग जाना। मेरी मन तू भी कितें नौकरी ते लग जा। मैनूं मेरी मां वेख ले ना, अगे कहिंदी हुंदी आ मेरा लाल, हुण उहने मैनूं वेख के कहना आ मेरा नीला। वैसे आपां दोहां दी हालत इदां जिद्दां किसे ने चंगी तरह धो के ते नील दित्ता हुंदा। वैसे इह आइडिया मेरा बड़ा फिल्मी टाइप आइडिया, जिदा हिंदी फिल्मां च नहीं हुंदा गरीब हीरो किसे अमीर बंदे दा भला कर देंदा, जो अमीर बंदा जान लगा उन्हूं अपना विजिटिंग कार्ड दे जांदा, कभी जिंदगी में मेरी जरूरत हो तो मेरे पास चले आना। बस फिर हीरो भी 8वें सीन च उहदे कोलों हैल्प लैण पहुँच जांदा। आपां भी किसे अमीर दा भला करिए, वह भी सानूं अपना विजिटिंग कार्ड दे के जाएगा।
ਜ਼ਿੰਦਗੀ ਮੈਂ ਕਭੀ ਮੇਰੀ ਜ਼ਰੂਰਤ ਹੋ ਤਾਂ ਮੇਰੇ ਪਾਸ ਚਲੇ ਆਣਾ। ਅਸੀਂ ਉਸੇ ਸੀਨ 'ਚ ਹੈਲਪ ਮੰਗ ਲੈਣੀ ਹੈ, ਅੱਠਵਾਂ ਸੀਨ ਪੈਣ ਹੀ ਨਹੀਂ ਦੇਣਾ। ਗੱਲ ਤਾਂ ਵੈਸੇ ਤੇਰੀ ਠੀਕ ਹੈ, ਪਰ ਆਪਾਂ ਭਲਾ ਕਿਹੜੇ ਅਮੀਰ ਦਾ ਕਰੀਏ। ਕਹਿੰਦੇ ਆ ਨਾ, ਲੋੜ ਕਾਢ ਦੀ ਮਾਂ ਹੈ। ਉਹ ਕਿੱਲ ਪਿਆ ਨਾ, ਕਿੱਲ ਚੁੱਕ। ਗੱਡੀ ਦੱਸਦੀ ਆ, ਸਮਝ ਗਿਆ ਸਮਝ ਗਿਆ। ਕੋਈ ਹੈਲਪ ਕਰੀਏ ਜੀ? ਨਹੀਂ ਯਾਰ, ਪੈਂਚਰ ਹੋ ਗਈ ਲੱਗਦੀ। ਲੱਗਦਾ ਨਹੀਂ ਜੀ, ਪੈਂਚਰ ਹੋਈ ਹੈ, 12 ਨੰਬਰ ਦਾ 4 ਇੰਚੀ ਕਿੱਲ ਵੜਿਆ ਟਾਇਰ ਤੇ। ਨਹੀਂ ਦਰਅਸਲ ਅਸੀਂ ਅੰਦਾਜ਼ਾ ਹੀ ਲਾਇਆ ਜੀ, ਵੇਖੋ ਮਤਲਬ ਦੇਖਣ ਨੂੰ ਲੱਗਦਾ ਐਡੀ ਵੱਡੀ ਗੱਡੀ ਹੈ, ਛੋਟੇ ਮੋਟੇ ਕਿੱਲ ਨਾਲ ਪੈਂਚਰ ਹੋ ਹੀ ਨਹੀਂ ਸਕਦੀ। ਜੇ ਕਹੋ ਤੇ ਸਟੱਪਣੀ ਬਦਲ ਦਈਏ ਜੀ? ਕੋਈ ਫਾਇਦਾ ਨਹੀਂ ਯਾਰ, ਸਟੱਪਣੀ ਤੇ ਪਹਿਲਾਂ ਹੀ ਪੈਂਚਰ ਹੈ। ਫਿਰ ਉਹ ਕਾਰਡ ਵਾਲਾ ਸੀਨ ਤੇ ਰਹਿ ਗਿਆ ਜੀ ਇਹਦਾ ਮਤਲਬ। ਓਏ ਕਿਹੜਾ ਕਾਰਡ ਵਾਲਾ ਸੀਨ ਬਈ? ਅਸੀਂ ਤੇ ਸੋਚਿਆ ਸੀ ਤੁਸੀਂ ਅਮੀਰ ਆਦਮੀ ਹੋ, ਤੁਹਾਡੀ ਮਦਦ ਕਰਾਂਗੇ ਤੇ ਤੁਸੀਂ ਆਪਣਾ ਵਿਜ਼ਿਟਿੰਗ ਕਾਰਡ ਸਾਨੂੰ ਦਿਓਗੇ ਤੇ ਕਹੋਗੇ ਕਭੀ ਜ਼ਿੰਦਗੀ ਮੇਂ ਹਮਾਰੀ ਜ਼ਰੂਰਤ ਪੜੇ ਤੋ ਜ਼ਰੂਰ ਬਤਾਨਾ। ਓਹੋ ਵਿਹਲੇ ਹੋ ਤੇ ਕੰਮ ਦੀ ਤਲਾਸ਼ ਹੋ? ਓਏ ਹੱਟੇ ਕੱਠੇ ਨੌਜਵਾਨ, ਮੈਂ ਤਾਂ ਤੁਹਾਡੇ ਵਰਗੇ ਬੰਦੇ ਲੱਭਦਾ ਫਿਰਦਾ। ਮਤਲਬ ਮਿਲਟਰੀ ਚ ਭਰਤੀ ਕਰਦੇ ਹੋਈ? ਪਰ ਮੈਂ ਹੱਟਾ ਕੱਟਾ। ਓ ਚੱਲ ਕਾਕਾ, ਤੇਰੇ ਨਾਲੋਂ ਹੱਟਾ ਕੱਟਾ ਕੱਟ ਵੀ ਦਈਏ, ਨੌਜਵਾਨ ਤੇ ਤੂੰ ਹੈਗਾ ਹੀ ਹੈ। ਅੱਜ ਤੋਂ ਤੁਹਾਨੂੰ ਦੋਨਾਂ ਨੂੰ ਮੈਂ ਆਪਣੇ ਕੋਲ ਕੰਮ ਤੇ ਰੱਖ ਲਿਆ। ਅੱਛਾ ਜੀ। ਪਰ ਅਸੀਂ ਮਤਲਬ ਕੰਮ ਕੀ ਕਰਨਾ ਦੱਸਿਆ ਨੀ ਤੁਸੀਂ? ਲੈ ਕਰਨਾ ਕੀ ਹੈ, ਆਪਣੇ ਵਰਗੇ 20-25 ਗੱਭਰੂ ਨੂੰ ਨਾਲ ਲੈ ਕੇ ਕਿਸੇ ਦੇ ਪਲਾਟ ਤੇ ਕਿਸੇ ਦੇ ਮਕਾਨ ਤੇ 2-4 ਘੰਟੇ ਬਹਿ ਕੇ ਦਾਰੂ ਸ਼ਰੂ ਪੀ ਕੇ ਮੁਰਗੇ ਛੁਰਗੇ ਖਾ ਕੇ ਆ ਗਏ ਤੇ ਆ ਕੇ ਆਪਣੇ ਪੈਸੇ ਲੈ ਗਏ, ਬਸ। ਲੈ ਇਹਦੇ 'ਚ ਸਾਡਾ ਕੀ ਕੰਮ ਹੋਇਆ ਜੀ ਫਿਰ, ਪੈਸੇ ਕਾਹਦੇ ਮਿਲਣੇ ਸਾਨੂੰ? ਓਏ ਮੇਰੇ ਸ਼ੇਰੋ, ਕਿਸੇ ਲੋੜਵੰਦ ਗਰੀਬ ਨੂੰ ਕਬਜ਼ਾ ਦਵਾਤਾ, ਸਿੰਪਲ। ਜਿੱਦਾਂ ਕੁੰਡਾ ਚਿਟਕਣੀਆਂ ਹੈਂਡਲ ਕਬਜ਼ਾ ਓਦਾਂ ਹੀ ਹੋਣਾ ਜੀ? ਹਾਂਜੀ ਹਾਂਜੀ ਹਾਂਜੀ, ਆਲਮੋਸਟ ਇਦਾਂ ਹੀ ਹੈ। ਇੱਧਰ ਤੁਸੀਂ ਕਬਜ਼ਾ ਲੈ ਕੇ ਆਉਣਾ ਤੇ ਉੱਧਰ ਸ਼ਾਮ ਨੂੰ ਆਪਣਾ 10-10 ਹਜ਼ਾਰ ਰੁਪਇਆ ਲੈ ਕੇ ਦੇਣਾ। ਇੱਦਾਂ ਕਿੱਦਾਂ ਹੋ ਸਕਦਾ? ਓਏ ਆ ਲਓ ਪੜੋ, 5,000 ਰੁਪਇਆ ਐਡਵਾਂਸ ਤੇ ਅੱਜ ਹੀ ਆਪਾਂ ਇੱਕ ਕਬਜ਼ਾ ਲੈਣ ਜਾਣਾ। ਸੋਰੀ ਜੀ, ਵੈਰੀ ਸੋਰੀ। ਸਾਨੂੰ ਜੇ ਪਤਾ ਹੁੰਦਾ ਤੁਸੀਂ ਇੰਨੇ ਨੇਕ ਦਿਲ ਤੇ ਦਿਆਲੂ ਇਨਸਾਨ ਹੋ, ਅਸੀਂ ਆਪਣੇ ਆਪ ਕਿੱਲ ਮਾਰ ਕੇ ਤੁਹਾਡੀ ਗੱਡੀ ਕਦੀ ਨਾ ਪੈਂਚਰ ਕਰਦੇ। ਅੱਛਾ ਚਲੋ ਕਰੋ ਤਿਆਰੀ ਫਿਰ, ਅੱਜ ਹੀ ਆਪਾਂ ਕਬਜ਼ਾ ਲੈਣ ਚੱਲੀਏ। ਚਲੋ ਕਬਜ਼ਾ, ਚਲੋ ਚਲ ਇਸ਼ਰਾ ਹੋ ਕੇ ਇੱਧਰ ਜੀ। ਓਏ ਉੱਧਰ ਉੱਧਰ ਉੱਪਰ ਚਲ ਚਲ ਭਾਜੀ। ਪਰ ਗੱਲ ਸੁਣੋ, ਇਹ ਸਾਰਿਆਂ ਨੇ ਹੱਥਾਂ 'ਚ ਹਥਿਆਰ ਫੜੇ ਨੇ, ਇੱਦਾਂ ਕਿਸੇ ਦੇ ਘਰ ਜਾਂਦੇ ਚੰਗੇ ਲੱਗਨੇ ਆ ਭਲਾ? ਓਏ ਕਬਜ਼ਾ ਲੈਣ ਚੱਲੇ ਆ, ਕੋਈ ਵਧਾਈ ਲੈਣ ਨਹੀਂ ਚੱਲੇ? ਯਾਰ ਇੱਕ ਦੋ ਬੰਦੇ ਜਾਓ, ਕਬਜ਼ਾ ਲਿਆਓ, ਕਿੱਡੀ ਕੁ ਵੱਡੀ ਗੱਲ ਹੈ। ਨਾਲੇ ਯਾਰ ਆਪਾਂ ਨੰਗੇ ਸ਼ਸਤਰ ਫੜੇ ਨੇ ਓਪਨ ਜੀਪ ਦੇ ਵਿੱਚ, ਚੰਗਾ ਨਹੀਂ ਲੱਗਦਾ ਯਾਰ। ਮੈਂ ਕਹਿੰਦਾ ਜੀਪ ਤੇ ਆਪਾਂ ਤਰਪਾਲ ਪਾ ਲਈਏ। ਓਏ ਗੱਡੀ ਸਟਾਰਟ ਕਰ।
ਕਾਕਾ ਆ ਉਹ ਜਗ੍ਹਾ ਜਿੱਥੇ ਅਸੀਂ ਕਬਜ਼ਾ ਲੈਣਾ ਤੁਸੀਂ ਦੋਵੇਂ ਜਣੇ ਮੈਨੂੰ ਸਿਆਣੇ ਲੱਗਦੇ ਆ ਤੁਸੀਂ ਅੰਦਰ ਜਾ ਕੇ ਦੇਖੋ ਤੇ ਮੈਨੂੰ ਦੱਸੋ ਕਿ ਮਾਹੌਲ ਠੀਕ ਹੈ ਮਾਹੌਲ ਅਸੀਂ ਦੇਖ ਲੈਂਦੇ ਹਾਂ ਜੀ ਦੇਖੀ ਜਰਾ ਮਾਹੌਲ ਮੂਲ ਦੇਖਣ ਨੂੰ ਅਸੀਂ ਠੀਕ ਹਾਂ ਜੀ ਦੋਵੇਂ ਬਾਕੀ ਔਖਾ ਆ ਜਾ ਬਈ ਆ ਜਾ ਮਾਹੌਲ ਵੇਖੀ ਇਹ ਫੜਾ ਦੇ ਭਰਾਵਾ ਇੱਧਰ ਕਿਸੇ ਨੂੰ ਅਸੀਂ ਮਾਹੌਲ ਵੇਖ ਕੇ ਆਏ ਜੀ ਆ ਜਾ ਆ ਜਾ ਬੈਠੇ ਜੀ ਸਾਨੂੰ ਕਹਿੰਦੇ ਵੀ ਤੁਸੀਂ ਦੋਵੇਂ ਜਾ ਕੇ ਲਾਓ ਕਬਜ਼ਾ ਆਓ ਬਈ ਭਲਵਾਨੋ ਯਾਰਾ ਦਈਏ ਇਹਨਾਂ ਨੂੰ ਕਬਜ਼ਾ ਦੇਣ ਲੱਗੇ ਜੀ ਮਤਲਬ ਇਹਨਾਂ ਨੇ ਕਿੱਦਾਂ ਕਬਜ਼ਾ ਦੇਣਾ ਹੈ ਕੀ ਸਾਰਾ ਸਿਸਟਮ ਕੀ ਹੁੰਦਾ ਹੈ ਕਬਜ਼ਾ ਮਤਲਬ ਇਹ ਕੀ ਕਰਨ ਲੱਗੇ ਭਾਜੀ ਸ਼ੁਕਰ ਹੀ ਭਰਾਵਾ ਮੋਟੇ ਭਲਵਾਨ ਦਾ ਦਿਮਾਗ ਵੀ ਮੋਟਾ ਸੀ ਨਹੀਂ ਤੇ ਆਪਾਂ ਗਏ ਸੀ ਬੰਦਾ ਪੁੱਛੇ ਵੀ ਤੁਸੀਂ ਜੋ ਇੰਨੇ ਜਾਣੇ ਸਾਡੇ ਪਿੱਛੇ ਭੱਜਣ ਡਏ ਹੋ ਤੁਹਾਡੇ ਹੱਥ 'ਚ ਬੰਦੂਕ ਬੜੀ ਦੂਰੋਂ ਗੋਲੀ ਮਾਰੋ ਇਹ ਗੱਲ ਤੇਰੀ ਬਿਲਕੁਲ ਸਹੀ ਆ ਜੇ ਕਿਤੇ ਭਲਵਾਨ ਦੇ ਦਿਮਾਗ 'ਚ ਇਹ ਗੱਲ ਆ ਜਾਂਦੀ ਨਾ ਤੇ ਇੱਕ ਗੋਲੀ ਨਾਲ ਫਿਰ ਦੋ ਬੰਦੇ ਮਰਨੇ ਸੀ ਉਹ ਕਿੱਦਾਂ ਤੂੰ ਗੋਲੀ ਨਾਲ ਮਰਨਾ ਸੀ ਤੇ ਮੈਂ ਧਮਕਣਾ ਇਹ ਤਾਂ ਭਰਾਵਾ ਸ਼ੁਕਰ ਹੀ ਰੱਬ ਦਾ ਵੀ ਉਹ ਮੋਟੇ ਜਿਹੇ ਭਲਵਾਨ ਨੂੰ ਠੇਡਾ ਲੱਗਾ ਤੇ ਉਹ ਜਾ ਪਿਆ ਤੇ ਬਾਕੀ ਭਲਵਾਨ ਉਹਨੂੰ ਚੁੱਕਣ ਲੱਗ ਪਏ ਅਸੀਂ ਬਚ ਮੈਂ ਤਾਂ ਹੱਥ ਆ ਹੀ ਚੱਲਿਆ ਸੀ ਭਲਵਾਨਾਂ ਦੇ ਮੈਨੂੰ ਤੇ ਚਿੱਥ ਜਾਣਾ ਸੀ ਉਹਨਾਂ ਨੇ ਰਾਵਾ ਜੀ ਅਸੀਂ ਭਲਵਾਨਾਂ ਦੇ ਹੱਥ ਆ ਜਾਂਦੇ ਨਾ ਤੇ ਹਸਪਤਾਲ ਵਾਲਿਆਂ ਨੇ ਸਾਡੇ ਪੁਰਜੇ ਇਕੱਠੇ ਕਰਨੇ ਸੀ ਤੇ ਬਾਅਦ 'ਚ ਰਿਪੋਰਟ ਇਹ ਆਉਣੀ ਸੀ ਡਾਕਟਰਾਂ ਦੀ ਵੀ 3 ਲੱਤਾਂ ਮਿਸਿੰਗ ਨੇ 27 ਦੰਦ ਨਹੀਂ ਲੱਭ ਰਹੇ 2 ਡੇਲਿਆਂ ਦਾ ਨਹੀਂ ਪਤਾ ਲੱਗ ਰਿਹਾ ਸਾਡੇ ਦੋਵਾਂ ਦੇ ਪੁਰਜੇ ਜੋੜ ਜੋੜ ਕੇ ਇੱਕੋ ਬੰਦਾ ਬਣਾਉਣਾ ਸੀ ਉਹਨਾਂ ਨੇ ਤੇ ਨਾ ਉਹ ਘੁੱਗੀ ਬੰਨਾ ਸੀ ਨਾ ਬਿੱਲੂ ਉਹਦਾ ਨਾਂ ਰੱਖਣਾ ਸੀ ਘੁੱਲੂ ਮੈਂ ਤੇ ਭਰਾਵਾ ਹੁਣ ਦਾੜੀ ਵਧਾ ਲੈਣੀ ਆ ਭਲਵਾਨ ਫੇਰ ਨਾ ਕਿਤੇ ਮੈਨੂੰ ਪਛਾਣ ਲੈਣ ਰਾਹ ਜਾਂਦਿਆਂ ਨੂੰ ਵੈਸੇ ਇੱਕ ਗੱਲ ਦੀ ਨਸੀਹਤ ਆ ਗਈ ਉਹ ਭਰਾਵਾ ਜੋ ਸਵਾਦ ਨੇਕ ਕਮਾਈ ਔਰ ਹੱਕ ਹਲਾਲ ਦੀ ਕਮਾਈ ਜਾਣਾ ਉਹ ਇਹਨਾਂ ਗੰਦੇ ਕੰਮਾਂ 'ਚ ਕਿੱਥੇ ਇਹ ਕੁੱਤੇ ਕੰਮ ਕਦੀ ਵੀ ਸਕੂਨ ਨਹੀਂ ਦੇ ਸਕਦੇ ਬੰਦੇ ਨੂੰ ਸਦਕੇ ਜਾਈਏ ਗੁਰਦਾਸ ਮਾਨ ਸਾਹਿਬ ਦੇ ਕਿੱਡੀ ਵੱਡੀ ਗੱਲ ਆਖੀ ਉਹਨਾਂ ਨੇ ਵੀ ਰੋਟੀ ਹੱਕ ਦੀ ਖਾਈਏ ਜੀ ਭਾਵੇਂ ਬੂਟ ਪਾਲਸ਼ਾਂ ਕਰੀਏ ਭਾਈ ਫਿਰ ਮੈਂ ਚੱਲਦਾ ਕਿਉਂ ਕੀ ਹੋ ਗਿਆ ਬਸ ਇਹ ਬੂਟ ਪਾਲਸ਼ਾਂ ਦਾ ਕੰਮ ਰਹਿ ਗਿਆ ਲੱਗਦਾ ਇਹ ਵੀ ਕਰਾਏਗਾ ਹੁਣ ਮੇਰੇ ਕੋਲ ਲੈ ਮੈਨੂੰ ਤਾਂ ਅਕਲ ਹੀ ਹੋਣ ਆਈ ਹੈ ਕਿ ਬੰਦੇ ਦੀ ਸੋਚ ਛੋਟੀ ਵੱਡੀ ਹੁੰਦੀ ਹੈ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਕੰਮ ਤਾਂ ਕਿਤਾਬਾਂ ਵਾਲੀ ਦੁਕਾਨ 'ਤੇ ਵੀ ਛੋਟਾ ਨਹੀਂ ਹੈਗਾ ਭਰਾਵਾ ਜਾ ਕੇ ਪਤਾ ਕਰਦਾ ਜੇ ਬਾਊ ਕਿਤੇ ਰੱਖ ਲਏ ਦੁਬਾਰਾ 'ਤੇ ਬਿੱਲੋ ਅਰੇ ਰੁਕ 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 ਚਾਹ ਦਾ ਕੱਪ ਬਣਾਈ ਯਾਰ ਇੱਕ ਹੋਰ ਪਹਿਲੀ ਤਾਂ ਠੰਡੀ ਹੋ ਗਈ ਅਰੇ ਉਹ ਮੱਖਣਾ ਅਰੇ ਪਿਲਾ ਜ਼ਰਾ ਦੂਧ ਆਜ ਬੜੀਆ ਸਭ ਪੱਤੀ ਡਾਲ ਕੇ ਬੱਲੇ ਹੋ ਤੇਰੇ ਅਸੀਂ ਚਾਹ ਆਰਡਰ ਕਰੀਏ ਤੇ ਤੂੰ ਰਕਸ਼ੇ ਚਲਾ ਕੇ ਦੁੱਧ 'ਚ ਪੱਤੀਆਂ ਡਰਾਈਵਰ ਪਹੁੰਚ ਗਈ ਇਸਲਈ ਅਸੀਂ ਸੋਚਾਂ ਕਿ ਸਾਰਾ ਦਿਨ ਗੱਡੀ ਵੇਲਾ ਖੜੀ ਰਹਿਣਾ ਹੈ ਕੀ ਫਾਇਦਾ ਹੈ ਚਲੋ ਖੁਦਾ ਹੀ ਗੱਡੀ ਚਲਾਤੇ ਹੈ ਭਾਜੀ ਗੱਡੀ ਚਲਾਉਣੇ ਦੋ ਫਾਇਦੇ ਇੱਕ ਤਾਂ ਸਰੀਰ ਕਾ ਕਸਰਤ ਹੋ ਜਾਂਦੀ ਹੈ ਔਰ ਦੂਸਰਾ ਜੇਬ ਮੇ ਪੈਸਾ ਤੇਲਾ ਆਤੇ ਹੈ ਤੂੰ ਤਾਂ ਮੇਰੀਆਂ ਅੱਖਾਂ ਖੋਲ ਦਿੱਤੀਆਂ ਯਾਰ ਜੇ ਬੰਦਾ ਤਰੱਕੀ ਕਰਨ ਵਾਲਾ ਹੋਵੇ ਤਾਂ ਇਹਦਾ ਮਤਲਬ ਰਿਕਸ਼ਾ ਚਲਾ ਕੇ ਵੀ ਤਰੱਕੀ ਕੀਤੀ ਜਾ ਸਕਦੀ ਹੈ ਭਾਈ ਸਾਹਿਬ ਵੈਸੇ ਤੁਹਾਡੇ ਕੋਲੋਂ ਜੇ ਰਿਕਸ਼ਾ ਲੈਣਾ ਹੋਵੇ ਕਿਸੇ ਨੇ ਤਾਂ ਮਤਲਬ ਕੀ ਕਰਨਾ ਪੈਂਦਾ ਉਹਨੂੰ ਉਹ ਸਰਦਾਰ ਜੀ ਇਸਮੇ ਕਿਹੜਾ ਪ੍ਰਧਾਨ ਮੰਤਰੀ ਕੀ ਗਵਾਹੀ ਕਾ ਲੋੜ ਪੈਣਾ
सिर्फ 4000 रुपया सिक्योरिटी देना और रिक्शा ले जाना। 4000 इन्ने के वैसे बचे होने जी मेरे को। किथे मर गया रिक्शे वाला? चल बह तू, आपे सवारी देख के आ जा। ओए तेरे रिक्शे ते सवारियां बैठी हैं। रिक्शे वाला किथे गया? नहीं जी मैं नहीं जाना, मेरा क्या दा टाइम होया, टी टाइम। एक है चलाने रिक्शे ते नखरे जवाइयां वाले। ओ दो बार चाह पी बैठा, होर किन्नी को पीनी आ? ओ जनाना सवारियां बेचारियां गर्मी च खड़ियां। ओ जा ले जा, जा ले जा। पटेल चौक जोड़ी नंबर 1 मैरिज ब्यूरो। मम्मी जे मैरिज ब्यूरो जान तो पहला एक बार मेरी कुगी नाल गल हो जाए ता नान आला सचम गिद्दड़ जेदा मेरे अगे उल्लू वर्गा दा मुंह है, रिछ वर्गियां उहदियां नसां है, झोटे वर्गे उहदे दंद है, ना बंदा ना बंदे दी जात। मां जी किसे बारे इदां नहीं कहीदा हुंदा, शकलां सब रब ने बणाईआं हुंदीआं। ਨਾਲੇ ਕੀ ਪਤਾ ਅਗਲਾ ਸੋਹਣਾ ਹੀ ਹੋਵੇ, ਤੁਹਾਨੂੰ ਹੀ ਕਿਤੇ ਐਨਕ ਲੱਗਣ ਵਾਲੀ ਹੋਈ ਹੋਵੇ। ਬੇਟਾ ਤੈਨੂੰ ਨਹੀਂ ਪਤਾ, ਬੜਾ ਹੱਡ ਹਰਾਮੀ ਹੈ, ਘਟੀਆ ਤੇ ਆਲਸੀ ਇਨਸਾਨ ਹੈ। ਮੇਰੀ ਬੇਟੀ ਦਾ ਰਿਸ਼ਤਾ ਮੰਗਦਾ ਸੀ, ਅਸੀਂ ਵੀ ਕਹਿਤਾ 6 ਮਹੀਨੇ ਦਾ ਟਾਈਮ ਦਿੱਤਾ, ਆਪਣੇ ਪੈਰਾਂ ਤੇ ਖੜੋ ਕੇ ਵਿਖਾ। ਪਰ ਮੰਮਾ 6 ਮਹੀਨੇ ਖਤਮ ਹੋਣ ਚੱਲੇ ਟਾਈਮ ਪਿਆ ਹੈ ਨਾ। ਟਾਈਮ ਨੂੰ ਹੋਰ ਗੋਡੇ ਰਹਿ ਗਏ, 4 ਦਿਨਾਂ ਦੀ ਹੋਰ ਗੱਲ ਹੈ। ਟਾਈਮ ਮੁੱਕਦੇ ਆ, ਤੇਰੇ ਪਿਓ ਨੇ ਵਿਆਹੁਣ ਵਾਲੀ ਗੱਲ ਕਰਨੀ ਹੈ। ਕੋਈ ਪਤਾ ਨਹੀਂ ਗੁੱਸਾ ਚ ਆਇਆ ਕਿਸੇ ਰਿਕਸ਼ੇ ਵਾਲੇ ਨਾਲ ਹੀ ਵਿਆਹ ਦੇ। ਕਿਉਂ, ਰਿਕਸ਼ੇ ਵਾਲੇ ਬੰਦੇ ਨਹੀਂ ਹੁੰਦੇ? ਆਏ ਹਾਏ, ਮੇਰੀ ਕੁੜੀ ਇੰਨੀ ਸੋਹਣੀ ਤੇ ਪੜ੍ਹੀ ਲਿਖੀ, ਉਹਦੇ ਵਾਸਤੇ ਰਿਕਸ਼ੇ ਵਾਲਾ ਹੀ ਰਹਿ ਗਿਆ। ਮੰਮੀ ਮੈਂ ਇੱਕ ਆਖਰੀ ਵਾਰ ਉਹਨੂੰ ਫੋਨ ਕਰਕੇ ਪੁੱਛ ਲਵਾਂ, ਫਿਰ ਮੈਂ ਆਪਣੀ ਫੋਟੋ ਮੈਰਿਜ ਬਿਊਰੋ ਦੇ ਦੇਵਾਂਗੀ। ਹੈ ਫੋਨ ਕੱਟਤਾ? ਵੇਖਿਆ, ਖਬਰਦਾਰ ਜੀ ਉਹਨੂੰ ਫੋਨ ਕੀਤਾ। ਮੰਮਾ ਮੈਂ ਇੱਕ ਲਾਸਟ ਵਾਰ ਘੁੱਗੀ ਨੂੰ ਫੋਨ ਕਰ ਲਾਂ, ਜੇ ਘੁੱਗੀ ਨੇ ਹੁਣ ਵੀ ਮੇਰਾ ਫੋਨ ਨਾ ਚੱਕਿਆ ਨਾ, ਤਾਂ ਉਸ ਤੋਂ ਬਾਅਦ ਮੈਂ ਉਹਦੇ ਲਈ ਮਰ ਗਈ ਤੇ ਉਹ ਕਮੀਨਾ ਮੇਰੇ ਲਈ ਮਰ ਗਿਆ। ਵੇ ਕੀ ਹੋਇਆ? ਕੁਛ ਨੀ ਜੀ, ਬਸ ਉਹ ਰਿਕਸ਼ੇ ਦੀ ਚੈਨ ਉਤਰ ਗਈ। ਹੈਲੋ, ਕੀ ਗੱਲ? ਪਹਿਲਾਂ ਮੇਰਾ ਫੋਨ ਕੱਟਤਾ ਸੀ? ਨਹੀਂ ਨਹੀਂ, ਉਹ ਮੈਂ ਜ਼ਰਾ ਡਰਾਈਵਿੰਗ ਕਰ ਰਿਹਾ ਸੀ। ਡਰਾਈਵਿੰਗ ਸਾਹ ਤਾਂ ਇੱਦਾਂ ਚੜਿਆ ਜਿੱਦਾਂ ਰਿਕਸ਼ਾ ਚਲਾ ਰਿਹਾ ਹੋਵੇ। ਜੇ ਤੂੰ ਰਿਕਸ਼ੇ ਤੇ ਬੈਠੀ ਆ ਤਾਂ ਮੈਂ ਸਾਰੇ ਰਿਕਸ਼ੇ ਵਾਲੇ ਹੀ ਹੋ ਗਏ। ਤੈਨੂੰ ਕਿੱਦਾਂ ਪਤਾ ਮੈਂ ਰਿਕਸ਼ੇ ਤੇ ਬੈਠੀ ਆ? ਤੁੱਕਾ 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 ਲਾਇਆ ਸੀ, ਤੀਰ ਬਣ ਕੇ ਵੱਜ ਗਿਆ। ਕਈ ਵਾਰ ਤੀਰ ਤੁੱਕਾ ਹੋ ਜਾਂਦਾ, ਤੁੱਕਾ ਤੀਰ ਹੋ ਜਾਂਦਾ। ਵੈਸੇ ਵੀ ਜਨਾਬ ਤੁਹਾਨੂੰ ਇਸ਼ਕ ਕਰਦੇ ਹਾਂ, ਤੁਹਾਡੀ ਸਾਰੀ ਖਬਰ ਸਾਰ ਰੱਖੀ ਦੀ ਆਪਾਂ। ਕਹਿੰਦੇ ਨਾ ਤੂੰ ਜਹਾਂ ਚਲੇਗਾ ਮੇਰਾ ਰਿਕਸ਼ਾ, ਮੇਰਾ ਸਾਇਆ ਸਾਥ ਹੋਗਾ। ਤੈਨੂੰ ਪਤਾ ਹੈ ਆ ਰਿਕਸ਼ੇ ਵਾਲੇ ਵੀਰ ਜੀ ਵੀ ਤੇਰੀ ਬੜੀ ਫੇਵਰ ਕਰ ਰਹੇ ਸੀ। ਬਕਵਾਸ ਨਾ ਕਰ, ਇਹ ਦੱਸਦਾ ਕਿਸੇ ਨੂੰ ਇੱਕਦਮ ਵੀਰ ਜੀ ਨੇ ਕਹਿ ਦਿੱਤਾ ਹੁੰਦਾ। ਜੇ ਭਰਾਵਾ ਚੜੀ ਨਹੀਂ ਚੈਨ ਅਜੇ। ਚੜ ਗਈ, ਚੜ ਗਈ, ਚੜ ਗਈ, ਚੜ ਗਈ। ਕੀ ਚੜ ਗਈ? ਨਹੀਂ ਨਹੀਂ, ਉਹ ਤਾਂ ਅਸਲ ਮੱਝ ਟੈਂਪੂ ਤੇ ਚੜਾ ਰਹੇ ਆ, ਚੜ ਨਹੀਂ ਰਹੀ। ਮੈਨੂੰ ਇੱਕ ਹੁਣ ਹੈਲਪ ਕਰ ਲੈਂਦੇ ਯਾਰ, ਮੈਂ ਤੇਰੇ ਨਾਲ ਬਾਅਦ ਚ ਗੱਲ ਕਰਦਾ। ਓਕੇ ਬਾਏ। ਹੈਲੋ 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 ਕੀ ਕਹਿੰਦਾ ਸੀ? ਕੁਛ ਨਹੀਂ ਮੰਮਾ, ਉਹ ਕਹਿੰਦੇ ਸੀ ਮੈਂ ਮੱਝ ਟੈਂਪੂ 'ਚ ਚੜਾ ਕੇ ਫੋਨ ਕਰਦਾ। ਮੱਝ ਟੈਂਪੂ 'ਚ ਚੜਾ ਕੇ ਫੋਨ ਕਰਦਾ? ਕੀ ਪਤਾ ਮੰਮਾ ਉਹਨਾਂ ਨੇ ਮੱਝਾਂ ਦਾ ਵਪਾਰ ਕਰ ਲਿਆ ਹੋਵੇ ਜਾਂ ਫਿਰ ਡੇਰੀ ਖੋਲ ਲਈ ਹੋਵੇ। ਵੈਰੀ ਗੁੱਡ, ਉਹ ਦੁੱਧ ਚੋਇਆ ਕਰੇਗਾ ਤੇ ਤੂੰ ਗੋਇਆ ਪੱਥਿਆ ਕਰੀ ਤੇ ਸਾਨੂੰ ਪਾਠੀਆਂ ਮੁਫਤ 'ਚ ਭੇਜਿਆ ਕਰੀ। ਮੰਮਾ ਜੋ ਸਾਡੀ ਮੱਝ ਸੋਏਗੀ ਨਾ, ਮੈਂ ਤੁਹਾਨੂੰ ਇੱਕ ਕਿਊਟ ਜਿਹੀ ਕੱਟੀ ਗਿਫਟ ਕਰਾਂਗੀ, ਤੁਸੀਂ ਉਹਨੂੰ ਨਾ ਡਰਾਇੰਗ ਰੂਮ 'ਚ ਬੰਨ ਕੇ ਰੱਖਿਆ ਕਰਿਓ। ਵਾਹ ਜੀ ਵਾਹ, ਘਰ 'ਚ ਕੈਸੀ ਰੌਣਕ ਹੋ ਜਾਏਗੀ, ਲੱਗਦੇ ਆ ਵਰਦੇ ਕੱਟੀ ਕਰਿਆ ਕਰੇਗੀ। ਰੁੱਕ ਕਾਕਾ, ਰੁੱਕ ਰੁੱਕ ਰੁੱਕ, ਸ਼ੁਭ ਕੰਮ ਚੱਲੇ ਆ, ਪ੍ਰਸ਼ਾਦ ਲੈ ਲਈਏ।
ਕਾਕਾ ਤੂੰ ਨੀ ਖਾਂਦਾ? ਮੈਂ ਜੀ ਬਾਅਦ ਚ ਖਾ ਲਾਂਗਾ ਸਾਫਾ। ਸਾਫਾ ਲਾ ਕੇ ਖਾ ਲੈ। ਨਹੀਂ ਨਹੀਂ, ਦਰਅਸਲ ਮੈਂ ਬਗਾਨੀਆਂ ਜਨਾਨੀਆਂ ਸਾਹਮਣੇ ਹੁਣ ਹੀ ਨੰਗਾ ਕਰਦਾ ਜੀ। ਬੜੇ ਭਲੇ ਖਾਨਦਾਨ ਦਾ ਲੱਗਦਾ। ਖਾਨਦਾਨ ਦੀ ਗੱਲ ਨੀ, ਦਰਅਸਲ ਮੈਨੂੰ ਨਜ਼ਰ ਲੱਗ ਜਾਂਦੀ ਮੈਂ ਸੋਹਣਾ ਬੜਾ ਜੀ। ਵੇਖ ਕਾਕਾ, ਮੈਂ ਚੱਲੀ ਆਪਣੀ ਕੁੜੀ ਦੇ ਰਿਸ਼ਤੇ ਲਈ, ਐਵੇਂ ਬਦ ਛਗਣੀਆਂ ਨਾ ਕਰ, ਖਾ ਲੈ ਇਹਨੂੰ। ਲੱਗਦਾ ਮੱਝ ਅਜੇ ਟੈਂਪੂ ਤੇ ਚੜੀ ਨਹੀਂ। ਮੱਝ ਦਾ ਤੇ ਪਤਾ ਨਹੀਂ ਜੀ, ਉਹ ਸਾਹਮਣੇ ਝੋਟੇ ਖੜੇ ਜੇ ਪੁਲਿਸ ਵਾਲੇ। ਖੜ ਜਾ ਖੜ ਜਾ ਖੜ ਜਾ, ਕੱਢਦਾ ਮੈਂ ਤੇਰੇ ਇੱਥੇ ਚੰਗਿਆੜੇ। ਜਨਾਬ ਖਾਲੀ ਰਕਸ਼ਾ ਪਿੱਛੇ ਆਉਣ ਡਿਆ, ਤੁਸੀਂ ਹੋਰ ਰਕਸ਼ਾ ਕਰ ਲਓ, ਮੈਂ ਤਾਂ ਸਵਾਰੀਆਂ ਲੱਦੀਆਂ। ਮੈਂ ਟਰੈਵਲਿੰਗ ਲਈ ਨਹੀਂ, ਚੈਕਿੰਗ ਲਈ ਰੋਕਿਆ ਰਕਸ਼ਾ। ਤੇ ਜਨਾਬ ਚੈਕਿੰਗ ਨੂੰ ਮੈਂ ਕਿਹੜਾ ਰਕਸ਼ੇ ਤੇ ਫੀਮ ਲੱਦੀ, ਚੰਗੀਆਂ ਭਲੀਆਂ ਜੀਂਦੀਆਂ ਜਾਗਦੀਆਂ ਸਾਹ ਲੈਂਦੀਆਂ ਦੋ ਲੇਡੀਜ਼ ਬੈਠੀਆਂ। ਆ ਵੇਖ ਤੂੰ ਉਤਰਦਾ ਰਕਸ਼ੇ ਤੋਂ ਕਿ ਤੈਨੂੰ ਆਦਰ ਮਾਨ ਨਾਲ ਲਾਈਏ। ਦੱਸ ਜਨਾਬੇ ਵਾਲੀ, ਨਾ ਹੈਲਮਟ ਪਾਉਣਾ ਤੇ ਨਾ ਸਾਡਾ ਬੈਲਟ ਦਾ ਚਲਾਨ, ਨਾ ਪੋਲਿਊਸ਼ਨ ਦਾ ਚਲਾਨ ਸਾਡਾ, ਨਾ ਹੈਡਲਾਈਟ ਦਾ ਚਲਾਨ, ਨਾ ਮਹਾਰਾਜ ਆਰਸੀ ਚਾਹੀਦੀ, ਨਾ ਲਾਇਸੈਂਸ ਦਾ ਚਲਾਨ, ਸਾਨੂੰ ਕਿਉਂ ਰੋਕਣ ਡਏ? ਜੇ ਅਸੀਂ ਚਲਾਨ ਕੱਟਣ ਤੇ ਆਈਏ ਨਾ, ਆਪਾਂ ਪੈਦਲ ਚੱਲਦੇ ਦਾ ਚਲਾਨ ਕੱਟੀਦਾ। ਪੈਦਲ ਦਾ ਚਲਾਨ? ਬੰਦਾ ਪੁੱਛੇ ਵੀ ਤੁਸੀਂ ਪੈਦਲ ਦੀਆਂ ਚੱਪਲਾਂ ਚੈੱਕ ਕਰਦੇ? ਉਹਦੀਆਂ ਚੱਪਲਾਂ ਉਹਦੇ ਸਿਰ ਤੇ ਚੈੱਕ ਕਰੀਦੀਆਂ, ਅਸੀਂ ਤੇ ਕੱਢਦੇ ਚੰਗਲਿਆੜੇ। ਨਾ ਬਸ ਸੁਣ, ਆਹ ਕੁਲਚਿਆਂ ਵਾਲੇ ਦੇ ਪਤੀਲੇ ਵਾਂਗੂ ਆ ਮੂੰਹ ਕਿਹੜੇ ਹਿਸਾਬ ਨਾਲ ਟਕਿਆ? ਏਡਾ ਚੰਬਲ ਦੀਆਂ ਘਾਟੀਆਂ ਚ ਰਸ਼ਾ ਚਲਾਉਣ ਡਿਆ, ਲਾ ਕਪੜਾ ਥੱਲੇ। ਵੇਖੋ ਜਨਾਬ, ਹੋਰ ਜੋ ਕਹੋਗੇ ਮੈਂ ਮੰਨ ਜਾਂਦਾ, ਪਰ ਮੈਂ ਮੂੰਹ ਤੋਂ ਕਪੜਾ ਨਹੀਂ ਜੇ ਲਾਉਣਾ ਤੁਹਾਨੂੰ ਦੱਸਾਂ। ਇੱਧਰ ਆਓ। ਹਾਂਜੀ, ਇੱਥੇ ਤਾਂ ਇੰਨਾ ਕਪੜਾ ਲਾ ਕੇ ਗੁਜ਼ਾਰਾ ਹੋ ਜਾਣਾ, ਜੇ ਮੈਂ ਲੈ ਗਿਆ ਠਾਣੇ ਤਾਂ ਪੂਰੇ ਕਪੜੇ ਲੈਣੇ ਆ, ਫੇਰ ਨਾ ਕਹੀਂ ਚੰਗਿਆੜੇ ਕੱਢਦੇ ਚੰਗਿਆੜੇ। ਨਹੀਂ ਦੇਖੋ ਜੀ, ਮੈਂ ਤੁਹਾਨੂੰ ਬੇਨਤੀ ਕੀਤੀ ਵੀ ਮੈਂ ਕਪੜਾ ਨਹੀਂ ਲਾ ਸਕਦਾ। ਏਡੀ ਲਾ ਪਾ ਕਰਾਉਣ ਡਿਆ, ਕਪੜਾ ਹੀ ਮੂੰਹ ਤੋਂ ਲਾ ਲੈ। ਜਨਾਬ ਦਰਅਸਲ ਮੂੰਹ ਮੈਂ ਵਿਆਹ ਕਰਵਾਉਣ ਵਾਸਤੇ ਬੰਨਿਆ ਜੀ। ਵਿਆਹ ਲਈ ਸਿਹਰਾ ਬੰਨੀਦਾ, ਮੂੰਹ ਨਹੀਂ ਬੰਨੀਦਾ। ਜਨਾਬ ਦਰਅਸਲ ਮੇਰਾ ਨਾ ਚਿਹਰਾ ਬੜਾ ਸੈਂਸਿਟਿਵ ਹੈਗਾ ਜੀ, ਮੈਂ ਤਾਂ ਨਹੀਂ ਮੂੰਹ ਤੋਂ ਕੱਪੜਾ ਲਾਉਂਦਾ, ਮੇਰੇ ਮੂੰਹ ਤੇ ਕਿਤੇ ਮਾਸਾ ਡਸਟ ਪੈ ਗਈ ਨਾ ਤੇ ਮੈਂ ਤੁਹਾਨੂੰ ਦੱਸਾਂ ਜੀ ਕਿ ਮੇਰਾ ਮੂੰਹ ਖਰਾਬ ਹੋ ਜਾਣਾ ਤੇ ਮੇਰਾ ਵਿਆਹ ਨਹੀਂ ਜੇ ਹੋਣਾ ਮੁੜ ਕੇ। ਤੂੰ ਮੂੰਹ ਤੋਂ ਕੱਪੜਾ ਲਾ, ਰਿਸ਼ਤਾ ਤੇ ਰਾਸੀ ਕਰਾਵਾਂਗੇ, ਕੱਲ ਹੀ 20 ਜੇਬ ਕਤਰੀਆਂ ਫੜੀਆਂ। ਆ ਵੇਖ ਲਓ ਤੁਹਾਡੇ ਸਾਹਮਣੇ ਮੈਨੂੰ ਕੀ ਕਹਿਣ ਡਏ ਜੇ। ਓ ਭਾਈ, ਤੁਹਾਨੂੰ ਨਾ ਆਪਣੇ ਮਾਮਲੇ 'ਚ ਘੜੀਸ। ਵੇਖੋ ਸਾਹਿਬ ਆਦਰ, ਮੇਰਾ ਮੂੰਹ ਟਕਿਆ ਰਹਿਣ ਦਿਓ ਤੁਸੀਂ। ਦਰਅਸਲ ਪਤਾ ਗੱਲ ਕੀ ਜੇ, ਵਿੱਚੋਂ ਮੇਰਾ ਮੂੰਹ ਹੈਗਾ ਜੇ ਬੜਾ ਮਨਹੂਸ, ਜਿਹੜਾ ਮੇਰੀ ਸ਼ਕਲ ਵੇਖ ਲੈਂਦਾ ਨਾ ਉਹਦਾ ਬੇੜਾ ਗਰਕ ਹੋ ਜਾਂਦਾ, ਬੇੜਾ ਗਰਕ। ਜਨਾਬ, ਜਿਹੜੇ ਅਸੀਂ ਰਿਕਸ਼ੇ ਵਾਲੇ ਬਦਮਾਸ਼ ਨੂੰ ਲੱਭ ਰਹੇ ਆ, ਉਹਦੇ ਬਾਰੇ ਵੀ ਅਸੀਂ ਸੁਣਿਆ ਕਿ ਉਹਦੀ ਸ਼ਕਲ ਬੜੀ ਮਨਹੂਸ ਆ। ਹੋਵੇ ਨਾ ਹੋਵੇ, ਜਿਹੜੇ ਬਦਮਾਸ਼ ਨੂੰ ਅਸੀਂ ਲੱਭਣ ਡੇ ਉਹੀ ਆ। ਮੈਂ ਤੇਰੇ ਉਹ ਕੱਢਾਂਗਾ ਚੰਗਿਆੜੇ, ਚੇਤੇ ਕਰੇਗਾ। ਚਲੋ ਵੇਖੋ ਜੀ, ਜੇ ਮੈਂ ਮਤਲਬ ਮੰਨ ਜਾਵਾਂ ਵੀ ਮੈਂ ਉਹ ਬਦਮਾਸ਼ ਹਾਂ ਤੇ ਮੇਰੇ ਮੂੰਹ ਤੋਂ ਕੱਪੜਾ ਤਾਂ ਨਹੀਂ ਨਾ ਲਾਓਗੇ? ਕੱਪੜਾ ਕਿਉਂ, ਫਿਰ ਤੇਰਾ ਲਾਵਾਂਗੇ ਚੰਮ ਤੇ ਵਿੱਚੋਂ ਕੱਢਾਂਗੇ ਚੰਗਿਆੜੇ। ਚਲੋ ਵੇਖੋ ਸਾਹਿਬ ਬਹਾਦਰ, ਜਦੋਂ ਤੁਸੀਂ ਕੋਈ ਮੁਜਰਮ ਫੜ ਕੇ ਅਦਾਲਤ ਲੈ ਕੇ ਜਾਂਦੇ ਹੋ ਤਾਂ ਮੂੰਹ ਢੱਕ ਕੇ ਲੈ ਕੇ ਜਾਂਦੇ ਹੋ ਨਾ, ਤੇ ਤੁਹਾਨੂੰ ਢੱਕਿਆ ਢਕਾਇਆ ਮੁਜਰਮ ਮਿਲ ਗਿਆ, ਤੁਹਾਡੀ ਟੈਨਸ਼ਨ ਖਤਮ। ਚਲੋ ਮੰਨ ਲਓ ਜੀ ਮੈਂ ਉਹੀ ਬਦਮਾਸ਼ ਹਾਂ, ਮੈਂ ਮੰਨਦਾ ਮੈਂ ਉਹੀ ਬਦਮਾਸ਼ ਹਾਂ ਜੀ। ਦੋ ਮਹੀਨੇ ਹੋ ਗਏ ਤੂੰ ਸਾਡਾ ਲਹੂ ਪੀਂਦਿਆਂ, ਓਏ ਅਸੀਂ ਤੈਨੂੰ ਲੱਭਣ ਤੇ 2 ਮਹੀਨੇ ਦੇ ਲੱਗੇ ਆ, ਨਾਕਿਆਂ ਤੇ ਅਸੀਂ 5 ਨਹੀਂ ਕਮਾਈ, ਤਨਖਾਹਾਂ ਤੇ ਸਾਡੇ ਗੁਜ਼ਾਰੇ ਹੋਣ ਡਏ ਨੇ, ਤੂੰ ਤੇ ਸਾਡੇ ਚੰਗਿਆੜੇ ਕੱਢ ਕੇ ਰੱਖ। ਵਾਹਿਗੁਰੂ ਵਾਹਿਗੁਰੂ, ਦੇਖ ਨੀ ਡਾਲੀ ਤੂੰ ਇਹਨੂੰ ਕੀ ਸਮਝਦੀ ਸੀ, ਇਹ ਤਾਂ ਬਦਮਾਸ਼ ਨਿਕਲਿਆ। ਸ਼ੁਕਰ ਹੈ ਰੱਬ ਦਾ, ਮੇਰੀ ਧੀ ਡੁੱਬਣ ਤੋਂ ਬਚਾ ਲਈ। ਸੁਖ ਜੀ, ਇਹਨੂੰ ਏਦਾਂ ਛਿੱਲੋ ਜਿੱਦਾਂ ਨਾਰੀਅਲ ਛਿੱਲੀਦਾ, ਇਹਦੀ ਗਿੱਦੜ ਕੁੱਟ ਕਰੋ। ਨਹੀਂ ਦੇਖੋ ਜੀ, ਮੈਂ ਦਰਅਸਲ ਉਹ ਬਦਮਾਸ਼ ਨਹੀਂ ਹੈਗਾ। ਚਲੋ ਹੁਣੇ ਤੇ ਤੂੰ ਬਕਿਆ ਸੀ ਕਿ ਤੂੰ ਬਦਮਾਸ਼ ਹੈ, ਤੇਰੇ ਕੱਢੇ ਚੰਗਿਆੜੇ। ਨਹੀਂ ਜੀ, ਉਹ ਤੇ ਦਰਅਸਲ ਮੈਂ ਇਹਨਾਂ ਵਾਸਤੇ। ਅੱਛਾ, ਸਾਡੇ ਵਾਸਤੇ ਬਦਮਾਸ਼ ਹੈ ਤੇ ਹੋਰਾਂ ਵਾਸਤੇ ਸ਼ਰੀਫ ਹੈ, ਮੈਨੂੰ ਤਾਂ ਇੰਜ ਲੱਗਦਾ ਸਾਨੂੰ ਅਗਵਾ ਕਰਕੇ ਲੈ ਚੱਲਿਆ ਸੀ। ਨਹੀਂ ਨਹੀਂ, ਓਏ ਕੋਈ ਸੁੱਟੋ ਇਹਨੂੰ ਜਿਪਸੀ 'ਚ ਤੇ ਲੈ ਚੱਲ ਥਾਣੇ, ਉੱਥੇ ਮੈਂ ਤੇ ਪੁੱਤਰਾ ਤੇਰੇ ਕੱਢੂ ਚੰਗਿਆੜੇ, 2 ਮਹੀਨਿਆਂ ਦਾ ਤੂੰ ਸਾਡਾ ਲਹੂ ਪੀਤਾ। ਚੱਕ ਇਹਨੂੰ, ਓਏ ਤੂੰ ਆਪ ਤੁਰਦਾ ਕਿ ਮੈਂ ਤੇਰੇ ਚੰਗਿਆੜੇ ਕੱਢ ਕੱਢ ਤੁਰਾਂ? ਮੇਰੀ ਗੱਲ ਤਾਂ ਸੁਣੋ ਜੀ, ਤੁਸੀਂ ਸਮਝਾਓ ਇਹਨਾਂ ਨੂੰ ਕੋਈ ਜੀ। ਮੇਰ ਸਿੰਘ ਜੀ,
ਤੁਸੀਂ ਲੋਕ ਕਹਿੰਦੇ ਨਾ ਪੁਲਿਸ ਕਰਦੀ ਕੱਖ ਨੀ। ਆ ਵੇਖੋ ਫੜਿਆ ਜੇ ਸੂਰ ਦਾ ਪੁੱਤਰ। ਸੂਰ ਦਾ ਨਹੀਂ, ਇਹ ਮੇਰਾ ਪੁੱਤਰ ਹੈ। ਪਰ ਘੁੱਗੀ ਬੇਟਾ, ਤੂੰ ਤੂੰ ਇਸ ਹਾਲਤ ਚ? ਡੈਡੀ, ਮੈਂ ਤੁਹਾਨੂੰ ਪ੍ਰੋਮਿਸ ਕੀਤਾ ਸੀਗਾ ਮੈਂ ਤੁਹਾਨੂੰ ਕੁਛ ਬਣ ਕੇ ਦਿਖਾਵਾਂਗਾ। ਜਿਹੜੇ ਪੈਸੇ ਤੁਸੀਂ ਮੈਨੂੰ ਦਿੱਤੇ ਸੀ ਨਾ ਜੀ, ਉਹਦੇ ਨਾਲ ਮੈਂ ਕਈ ਬਿਜ਼ਨਸ ਕਰਨ ਦੀ ਕੋਸ਼ਿਸ਼ ਕੀਤੀ, ਕਈ ਕੰਮ ਕੀਤੇ, ਪਰ ਮੈਂ ਕਾਮਯਾਬ ਨਹੀਂ ਹੋ ਸਕਿਆ। ਤਾਂ ਮੈਂ ਤਾਂ ਹੁਣ ਅਲਟੀਮੇਟਲੀ ਇਹ ਵੀ ਸੋਚ ਲਿਆ ਸੀ ਕਿ ਮੈਂ ਚਾਹੇ ਰਕਸ਼ਾ ਚਲਾ ਕੇ ਤੁਹਾਨੂੰ ਕਾਮਯਾਬ ਹੋ ਕੇ ਦਿਖਾਵਾਂ, ਕਾਮਯਾਬ ਹੋ ਕੇ ਦਿਖਾਵਾਂਗਾ। ਸੱਚੀ ਡੈਡੀ, ਯਕੀਨ ਮੰਨਿਓ, ਮੈਂ ਤਾਂ ਪਿਛਲੇ ਕਈ ਦਿਨਾਂ ਤੋਂ ਰੱਜ ਕੇ ਰੋਟੀ ਵੀ ਨਹੀਂ ਖਾਧੀ। ਬਸ ਜੇ ਖਾਧੇ ਆ ਤਾਂ ਘਾਟੇ ਹੀ ਖਾਧੇ ਆ, ਤੇ ਜਾਂ ਫਿਰ ਥਾਂ ਥਾਂ ਤੋਂ ਛਿੱਤਰ ਖਾਧੇ। ਸਰਦਾਰ ਜੀ, ਸੱਚੀ ਇਹ ਤੁਹਾਡਾ ਹੀ ਮੁੰਡਾ? ਹੋਰ ਮੈਂ ਸੜਕਾਂ ਤੇ ਨਿਆਣੇ ਗੋਦ ਲੈਂਦਾ ਫਿਰਦਾ। ਪੁੱਤਰ, ਪੈਸੇ ਦੇ ਨੁਕਸਾਨ ਦਾ ਮੈਨੂੰ ਕੋਈ ਦੁੱਖ ਨਹੀਂ। ਮੇਰੀਆਂ ਨਜ਼ਰਾਂ 'ਚ ਹੁਣ ਤੂੰ ਸੱਚਮੁੱਚ ਕਾਮਯਾਬ ਹੋ ਗਿਆ।